ਧੁੱਪ ਧੁੱਪ ਤਾਂ ਲੱਗਦੀ ਨੀ ਆ ਜਿੱਦਣ ਦੀ ਕਮਲੀ ਐਨ ਕਲਾਈ ਆ ਨਾ ਅੱਖਾਂ ਤੇ ਇਹ ਕਹਿੰਦੀ ਧੁੱਪ ਕਿਹੜੀ ਚੀਜ਼ ਦਾ ਨਾਂ ਆ ਇੱਕ ਗੱਲ ਪੱਕੀ ਹੈ ਗਰਮੀ ਮਹਿਸੂਸ ਨਹੀਂ ਹੋ ਰਹੀ ਪਰ ਚੜ ਜਰੂਰ ਰਹੀ ਹੈ ਦਿਮਾਗ ਨੂੰ ਠੰਡ ਪੈ ਗਈ ਠੰਡ ਪਾ ਜਿਹੜੀ ਆਪਣੀ ਡੈਸਟੀਨੇਸ਼ਨ ਆ ਟਾਰਗੇਟ ਹੈ ਉਹ ਹੈਗਾ ਬੈਂਗਲੁਰੂ 313 सो गुड मॉर्निंग जी गुड मॉर्निंग फ्रॉम चेन्नई हो गया रेडी हां जी आपा भी रेडी अपने साइकिल भी रेडी चलिए फिर चाले पाइए फिर हां जी पाओ जरूर किधर जाना फिर आज आज आपा इथो अपना एक नवा सफर शुरू करना आपा जाना बेंगलोर साइड हां असी बेंगलोर जा रहे हैं इथो बेंगलोर हैगा है जी अपने 350 किलोमीटर है सो इथो बलूर 100 या 150 किलोमीटर होना ओदे विच ही होके आपा निकल के बेंगलुरु नु जाना है सो सफर अपना आज नवा स्टार्ट कर लगे हैं दिन हो गया जी अज 199 प्रशादा आपां इत्थे छक लिया तो मत्था टेक आंदा सी इत्थे मनाही करके आपां शूट अंदरों नहीं कीता ते तुहानू दर्शन नहीं करा सके उहदे लई माफी है जी दिलों ते चलिए फिर हां जी चलो ऑन रोड होईए आया जी निकलदे जी फिर क्योंकि धुप अज बहुत है एनका आपां टंगीए एनका नहीं चढ़दे असीं वाहेगुरु जी का खालसा वाहेगुरु जी की फतेह बोले सो निहाल श्री अकाल सलो जी आज धुप तो वैसे बहुत ज्यादा तिखी धुप है पर सानू नहीं लगती एनका लगी है एनका भाई बाकी गलां दी गलां एक गल सानू कल भी दसी सी ते आज भी दस रहे हैं यार चेन्नई साफ सुथरा बहुत है मन्ने हाँ। है ना ज्यादा जिदा ऐदा नहीं है खराब है नहीं रोड जा गंद है नहीं है भी है पर ज्यादातर परसेंटेज ये है कि रोड साफ बहुत मिल रहे ने है ना क्लीन कर दे ना फिर तो बड़ा मजा आया वैसे चेन्नई आके है ना क्योंकि हरेक चीज ना किसी चीज करके फेमस जरूर हुंदी है चेन्नई मैं वैसे पहला भी सुनया सी काफी बंदे तो कि सफाई करके बहुत मशहूर है वाकई सफाई करके बहुत मशहूर है साफ सुथरा है डस्टबिन लगे ने बड़े बड़े सो इन्हां च सड़दे ने लोकी गंद साडे अरगे हुंदे ने कई साडे अरगे भी कई हुंदे ने जिहड़े रास्ते ते खलारा पाउंदे ने बाकी ठीक है सो सिखदे जा रहे हैं जी चंगीआं चंगीआं चीजां कढ के सिखांगे इत्थों सफाई रखनी सिखांगे कि इत्थे सफाई रखनी चाहीदी आ केरला तों सिखिआ कि दरख्त लाउणे चाहीदे आ ग्रीनरी की चीज है ओ केरला जाके पता लग गया खासियत है सो एक बार फिर थानू रिक्वेस्ट ही है जी दरख्त जरूर लायो सारे जने वाहेगुरु जी 16-17 किलोमीटर का सफर तय कर चुके हैं जी ते गर्मी बहुत है पर लग नहीं रही क्योंकि एनका नाल बहुत ज्यादा फर्क पै जांदा फर्क इस तरीके नाल पै जांदा क्योंकि क्योंकि अखां नूं जिहड़ी है ना धुप बंदे दे लगदी आ अखां गर्म हो जांदियां फिर सिर भी दुखना स्टार्ट हो जांदा ते अखां दी गर्मैश नाल ही शरीर भी गर्म हो जांदा जिन्ना बॉडी नूं पता लगदा फिर गर्मी बहुत ज्यादा आ अखां राहीं गर्मी अंदर बहुत बढ़दी है ना मन्ने सो नजारा है अज वैसे सच्ची पूरा नजारा है एनका दी वैल्यू दा वाकई धुप दे विच ला के ही पता लगता के यूवी प्रोटेक्शन की चीज है ते अज रोड दे हालात बड़े माड़े ने रोड ज्यादा तो टुटे मिल रहा हुण पैच आया थोड़ा जिहा साफ तो तुसी देख सकते हैं किन्नी ज्यादा धुप है चमकदा है ना ताही एनक नाल तैनूं मैं दस्सिया मैं पहला भी समझा हटिया कि वह ना जिहड़ी गर्मी सेक हो जांदियां ना अखां उहदे नाल बंदे नूं लगदा रहिंदा बहुत ज्यादा गर्मी आ हुंदी है पर वह बॉडी दे अंदर बढ़ जांदी है अखां नूं ज्यादा पैंदी है सो आपां ਸਾਨੂੰ ਫਰੂਟ ਦੇ ਕੇ ਤਾਂ ਪਤਾ ਲੱਗੇਗਾ ਨਾ ਜੂਸ ਪੀਣ ਨੂੰ ਰੁਕੇ ਆ ਇੱਕ ਆਪਾਂ ਪਾਈਨਐਪਲ ਦਾ ਕਹਿਤਾ ਤੇ ਇੱਕ ਮੈਂਗੋ ਦਾ ਕਹਿਤਾ ਸੋ ਪੀ ਕੇ ਮੈਂ ਨਿਕਲਦੇ ਆ ਕਿਉਂਕਿ ਸਵੇਰੇ ਪ੍ਰਸ਼ਾਦਾ ਛਕ ਲਿਆ ਸੀਗਾ ਥੋੜੀ ਜਿਹੀ ਐਨਰਜੀ ਮਿਲ ਜਾਊਗੀ ਆਪਾਂ 20 ਕਿਲੋਮੀਟਰ ਕੱਢ ਕੇ ਆ ਗਏ ਆ ਜੀ
ਤੇ ਹਲੇ ਤੱਕ ਵੀ ਚੇਨਈ ਹੁਣੀ ਕਤਲ ਦਾ ਨਾਂ ਨਹੀਂ ਲੈਂਦੇ ਨਾਂ ਨਹੀਂ ਲੈ ਰਹੇ ਕਿਉਂਕਿ ਇਹਦੇ ਨਾਲ ਨਾਲ ਛੋਟੇ ਛੋਟੇ ਸ਼ਹਿਰ ਵੀ ਲੱਗਦੇ ਰਹਿੰਦੇ ਆ ਨਾ ਵੈਸੇ ਜਿਹੜਾ ਬੜਾ ਸ਼ਹਿਰ ਆ ਉਹ ਤਾਂ ਮੁੱਕੇ ਗਿਆ ਚੇਨਈ ਦੇਖ ਲਿਆ ਜੀ ਘੁੰਮ ਲਿਆ ਹੁਣ ਬੰਗਲੁਰੂ ਵੱਲ ਦੀਆਂ ਤਿਆਰੀਆਂ ਨੇ ਬੈਂਗਲੋਰ ਵੱਲ ਦੀਆਂ ਉੱਥੇ ਜਾ ਕੇ ਦੇਖਦੇ ਆ ਲੈ ਬਾਈ ਆਪਣੇ ਵਾਲਾ ਬੈਂਗਲੋਰ ਵਿੱਚ ਚੌਪਲੇ ਤੁਹਾਡੇ ਵਾਲਾ ਠੰਡਾ ਨੀ ਸੀਗਾ मजा आ गया भाई क्या बात ਫਾਈਨਲੀ ਆਪਾਂ ਚੇਨਈ ਤੋਂ ਬਾਹਰ ਨਿਕਲੇ ਹੀ ਆਏ ਖੁੱਲਿਆ ਰੋਡਾ ਤੇ ਆ ਗਿਆ ਉਹ ਮਗਰ ਮਨ ਪਹਾੜ ਵੀ ਦੀਦਾ ਉਹਦੇ ਹੁਣ ਇਹ ਦਿਸਣੇ ਸਮੁੰਦਰ ਅੱਜ ਤੋਂ ਦਿਖਣਾ ਬੰਦ ਹੋਏ ਨਾ ਕਿਉਂਕਿ ਆਪਾਂ ਹੁਣ ਮੈਪ ਦੇ ਹਿਸਾਬ ਨਾਲ ਸੈਂਟਰ ਨੂੰ ਵੱਧ ਰਹੇ ਆ ਸੋ ਇੱਕ ਵੀਡੀਓ ਸ਼ੂਟ ਦੁਆਰਾ ਤਾਂ ਕਰਨ ਲੱਗੇ ਆ ਹਨਾ ਕਿਉਂਕਿ ਸਾਡੇ ਤੇ ਭਾਰੀ ਪੈ ਗਈ ਇੱਕ ਭਾਰੀ ਇਹ ਪੈ ਗਈ ਇੱਥੋਂ ਫੋਰਚੂਨਰ ਗੱਡੀ ਲੰਘ ਕੇ ਗਈ ਆ ਉਹ ਗੱਡੀ ਦਾ ਨੰਬਰ ਸੀਗਾ ਬੀ ਬੋਏ ਵਾਲੀ ਤੇ ਆਰ ਵੈਸੇ ਤਾਂ ਅਸੀਂ ਗੂਗਲ ਤੋਂ ਕੱਢ ਕੇ ਦੇਖ ਸਕਦੇ ਆ ਬੀ ਆਰ ਕਿਹੜੀ ਸਟੇਟ ਦੀ ਆ ਪਰ ਸਾਡਾ ਤੁਹਾਡੇ ਨਾਲ ਪਿਆਰੇ ਵਾਲਾ ਆ ਸੋ ਅਸੀਂ ਹਨਾ ਸੋਚਦੇ ਆ ਕਿ ਤੁਸੀਂ ਦੱਸਿਓ ਪਰ ਤੁਹਾਨੂੰ ਵੀ ਜਿਹਨੂੰ ਪਤਾ ਆ ਉਹ ਹੀ ਦੱਸਣ ਗੂਗਲ ਤੋਂ ਸਰਚ ਮਾਰ ਕੇ ਨਾ ਦੱਸਿਓ ਆਪਣੀ ਇਮਾਨਦਾਰੀ ਨਾਲ ਹੈ ਸਾਨੂੰ ਵੀ ਪਤਾ ਲੱਗੇ ਹਨਾ ਕਿਉਂਕਿ ਜਦੋਂ ਅਸੀਂ ਹਨਾ ਪਹਿਲਾਂ ਦਰਖਤ ਦਾ ਪੁੱਛਿਆ ਸੀਗਾ ਬਹੁਤ ਜਾਣਿਆਂ ਨੂੰ ਪਤਾ ਸੀਗਾ ਵੀ ਇਹ ਕਿਹੜਾ ਟ੍ਰੀ ਹੈ ਕਈਆਂ ਨੇ ਤਾਂ ਕਿਹਾ ਕਹਿੰਦੇ ਬਾਈ ਪਿੰਡ ਤਾਂ ਆਓ ਹਜ਼ਾਰਾਂ ਟ੍ਰੀ ਤੁਹਾਡੇ ਘਰ ਛੱਡ ਜਾਂਗੇ ਤੁਸੀਂ ਲਾਉਣ ਵਾਲੇ ਬਣੇ ਹੋ ਵੀ ਬਹੁਤ ਨੇ ਦਰਖਤ ਸੋ ਇਹ ਦੱਸਿਓ ਬੀ ਆਰ ਗੱਡੀ ਕਿਹੜੀ ਸਟੇਟ ਦੀ ਆ ਕਿ ਯੂਨੀਅਨ ਟੈਰੀਟਰੀ ਦੀ ਆ ਸੋ ਸਾਨੂੰ ਦੱਸਿਓ ਜ਼ਰੂਰ ਠੀਕ ਹੈ ਨਾ ਮਨ ਕਰੇ ਸੋ ਇੱਥੇ ਮੱਛੀ ਦੀ ਮਾਰਕੀਟ ਲੱਗੀ ਹੋ ਨਾਲ ਵਾਹਿਗੁਰੂ ਜੀ ਥੋੜ੍ਹਾ ਜਿਹਾ ਹੁਣ ਅਸੀਂ ਚੇਨਈ ਤੋਂ ਬਾਹਰ ਆ ਗਏ ਹਾਂ ਜੀ ਲੈਨੇ ਆ ਨਜ਼ਾਰੇ ਫਿਰ ਰੋਡ ਦੇ ਧੁੱਪ ਧੁੱਪ ਤਾਂ ਲੱਗਦੀ ਨੀ ਆ ਜਿੱਤਣ ਦੀ ਕਮਲੀ ਐਨ ਕਲਾਈ ਆ ਨਾ ਅੱਖਾਂ ਤੇ ਇਹ ਕਹਿੰਦੀ ਧੁੱਪ ਕਿਹੜੀ ਚੀਜ਼ ਦਾ ਨਾਂ ਆ ਉੱਤੋਂ ਅਸੀਂ ਲੈ ਵੀ ਯੂਵੀ ਪ੍ਰੋਟੈਕਸ਼ਨ ਲਈ ਹੈ ਹੁਣ ਤਾਂ ਅਸੀਂ ਨੰਗੀਆਂ ਅੱਖਾਂ ਨਾਲ ਸੂਰਜ ਨੂੰ ਐ ਝਾਤੀ ਮਾਰ ਕੇ ਦੇਖੀ ਦੀ ਆ ਕਈ ਦਾ ਪਤੰਦਰਾ ਹੋਰ ਤਿੱਖਾ ਵਾਲਾ ਅਸੀਂ ਯੂਵੀ ਪ੍ਰੋਟੈਕਸ਼ਨ ਲਈ ਹੋ ਹਾਂ ਗਰਮੀ ਸੱਚੀ ਨੀ ਲੱਗ ਰਹੀ ਉਹ ਭਰਾ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਆਪਣੇ ਅੜੀ ਤੇ ਅੜਿਆ ਰਿਹਾ ਉਹਨੇ ਅੜੀ ਪਗਾਈ ਉਹ ਕਹਿੰਦਾ ਨਾ ਨਾ ਲਵਾ ਕੇ ਹਟਵੀ ਨਾ ਦੇ ਐਨਕਾਂ ਇਹ ਪਾਣੀ ਚੱਲਦਾ ਹੋਊਗਾ ਖੜਾ ਹੀ ਆ ਜਾਣੀ ਕਿ ਮੀਂਹ ਦਾ ਪਾਣੀ ਆ ਫਿਰ ਨਾ ਮੀਂਹ ਦਾ ਪਾਣੀ ਆ ਸਮੁੰਦਰ ਦਾ ਪਾਣੀ ਨੀ ਹੈਗਾ ਵਾਹਿਗੁਰੂ ਜੀ ਤੂੰ ਆ ਜਾਓ ਥਿਆਜ ਹੀ ਲੱਗੀ ਹੋਆ ਕਿਤੇ ਛਾਵੇਂ ਖੜ ਕੇ ਹਨਾ ਪਾਣੀ ਪੀਏ ਅੰਬ ਮੈਨੂੰ ਲੱਗਦਾ ਫੁੱਲਣ ਲੱਗ ਪਿਆ ਅੰਦਰ ਜਾ ਕੇ ਪਿਆਸ ਲਾਉਂਦਾ ਜੂਸ ਪੀਣ ਤੋਂ ਬਾਅਦ ਵੀ ਲੱਗਦੀ ਹੈ ਨਾ ਆ ਜਾਓ ਕਿਤੇ ਸ਼ਾਮੇ ਜਾਂ ਰੁਕ ਕੇ ਥਿਆ ਭਜਾਈਏ ਪਹਿਲਾਂ ਤਾਂ ਆਪਣੀ ਲੈ ਬਈ ਆਪਾਂ ਪੰਪ ਤੇ ਆ ਕੇ ਰੁਕ ਪਾਣੀ ਠੰਡਾ ਆ ਵਾਟਰ ਕੂਲਰ ਲੱਗਾ ਆ ਦੇਖ ਪੀ ਖਿੱਚ ਕੇ ਜਰਾ ਕੇ ਠੰਡਾ ਪਾਣੀ ਬਹੁਤ ਆਪਣੇ ਕੋਲ ਫੈਕਟਰੀ ਲੱਗੀ ਪਈ ਆ ਭਰੀ ਪਈ ਆ ਥਿਆ ਬਹੁਤ ਜ਼ਿਆਦਾ ਲੱਗੀ ਅਸੀਂ ਪਾਣੀ ਪੂਣੀ ਪੀਨੇ ਆ ਤੇ ਛਾਂ ਵੀ ਹੈਗੀ ਆ ਥੋੜਾ ਟਾਈਮ ਖੰਡ ਤੋਂ ਬਾਅਦ ਫਿਰ ਨਿਕਲਦੇ ਆ ਮੈਂ ਪਾਣੀ ਪੀਂਦੀ ਹਾਂ ਇਹ ਮੂੰਹ ਪੰਜ ਚੱਕਿਆ ਦਾ ਖਾ ਖੋਲਿਆ ਮੈਂ ਕਿਹਾ ਹੈ ਪੰਪ ਵਾਲੇ ਨੂੰ ਉੱਪਰ ਪੈਪ ਕਿੱਧਰ ਲੱਗਾ ਕਮਲੀਏ ਜਹਾਜ਼ ਨੰਗੇ ਆਇਆ ਉਹਦਾ ਧੂਆਂ ਆ ਮੈਂ ਅੱਖਾਂ ਬੰਦ ਕੀਤੀਆਂ ਸੀ ਹੱਥ ਹੋ ਗਿਆ ਮੈਂ ਕਿਹਾ ਆਪ ਤੇ ਕਿੱਧਰ ਨੂੰ ਲੱਗਾ ਇੱਕ ਗੱਲ ਪੱਕੀ ਹੈ ਗਰਮੀ ਮਹਿਸੂਸ ਨੀ ਹੋ ਰਹੀ ਪਰ ਚੜ ਜਰੂਰ ਰਹੀ ਹੈ ਦਿਮਾਗ ਨੂੰ ਔਖਾ ਯਾਰ ਮੰਨੇ ਤੇਰਾ ਔਖਾ ਆ ਬਈ ਪਾਣੀ ਦਿੰਨਾ ਮੈਨੂੰ ਵੀ ਪੀ ਲੈਂਦੇ ਬੰਦਾ
ਟਰੱਕ ਖੋਲਦਾ ਹੈ ਨਾ ਉੱਥੋਂ ਦੇਖਿਓ ਕੂਲਰ ਸਿਸਟਮ ਲੱਗਾ ਉੱਥੋਂ ਪੈ ਪੈ ਲੱਗਦਾ ਉੱਪਰ ਨੂੰ ਵਾਈਫਾਈ ਲਾਇਆ ਉਹਨੇ ਮੌਸਮ ਦੇਖੋ ਉੱਪਰ ਕੰਬੀਨੇਸ਼ਨ ਦੇਖੋ ਥੱਲੇ ਗ੍ਰੀਨਰੀ ਤੇ ਉੱਪਰ ਬਲੂ ਆਸਮਾਨ ਸਾਰਾ ਹੈ ਆਪਾਂ ਜੀ ਨੈਸ਼ਨਲ ਹਾਈਵੇ 48 ਤੇ ਚੱਲ ਰਹੇ ਹਾਂ ਇਹ ਹਾਈਵੇ 48 ਸਿੱਧਾ ਬਲੂਰ ਜਾ ਕੇ ਲੱਗਣਾ ਹੈ ਤੇ ਅੱਜ ਵੈਸੇ ਆਪਾਂ ਡੈਸਟੀਨੇਸ਼ਨ ਆਪਣੀ ਲਾਗੋ ਪੱਗ ਫਾਈਨਲ ਕਰ ਲਈ ਆ ਸੈਂਥਾ ਬਲੂਰ ਹੈ ਹੋਰ 20 ਕਿਲੋਮੀਟਰ ਤੇ ਹੋਣਾ ਮੈਨੂੰ ਲੱਗਦਾ ਅੱਜ ਦੀ ਰਾਈਡ ਫਿਰ 55 ਕਿਲੋਮੀਟਰ ਦੀ ਹੋਣੀ ਨਾ 54-55 ਦੀ ਸੋ 54-55 ਕਿਲੋਮੀਟਰ ਆਪਾਂ ਅੱਜ ਕੱਢਾਂਗੇ ਕਿਉਂਕਿ ਨਾ ਜਦੋਂ ਤੁਸੀਂ ਬੈਕ ਟੂ ਟਰੈਕ ਆਉਂਦੇ ਆ ਤਾਂ ਤੁਹਾਨੂੰ ਇੱਕਦਮ ਲੱਗਦਾ ਆ ਰੋਡ ਤੇ ਥੋੜਾ ਜਿਹਾ ਨਾ ਕੰਫਰਟੇਬਲ ਮਹਿਸੂਸ ਕਰਨ ਨੂੰ ਕਿਉਂਕਿ ਅੱਜ ਰੋਡ ਚੱਲਦਾ ਵੀ ਬਹੁਤ ਜ਼ਿਆਦਾ ਆ ਟਰੱਕ ਟਰੁੱਕ ਕਾਫੀ ਆ ਰਹੇ ਨੇ ਤਾਂ ਕਰਕੇ ਵੈਸੇ ਜਿਹੜਾ ਬਲੂਰ ਹੈ ਨਾ ਜਿਹੜਾ ਤੁਹਾਨੂੰ ਮੈਂ ਸ਼ਹਿਰ ਦੱਸਿਆ 113 ਕਿਲੋਮੀਟਰ ਹੈ ਮੰਨੇ ਆਪਾਂ ਜੇ 20 ਕਿਲੋਮੀਟਰ ਹੋਰ ਕੱਢਿਆ ਤਾਂ ਕੱਲ ਨੂੰ 90 ਕਰ ਜਾਣਾ ਹੈਨਾ ਕੱਲ ਨੂੰ ਵੀ ਆਪਾਂ ਇਸੇ ਸ਼ਹਿਰ ਜਾ ਕੇ ਰੁਕਾਂਗੇ ਨਾ ਬਲੂਰ ਲਓ ਜੀ ਅੱਜ ਰੁਕਾਂਗੇ ਸੈਂਥਾ ਬਲੂਰ ਕੱਲ ਨੂੰ ਜਾ ਕੇ ਰੁਕਾਂਗੇ ਬਲੂਰ ਆਹ ਚੀਜ਼ ਵੀ ਕਰਮਾ ਨਾਲੇ ਮਿਲਦੀ ਆ ਆਹ ਸਫਾਇਦਾ ਲੱਗਾ ਮਿਲਿਆ ਇੱਥੇ ਕਿੰਨਾ ਹੀ ਸਾਰਾ ਮੰਨੇ ਸਾਊਥ ਦੀ ਝਲਕ ਥੋੜੀ ਥੋੜੀ ਖਤਮ ਹੋਣ ਲੱਗ ਪਈ ਹੈ ਨਾ ਹੁਣ ਹਾਂ ਕਿਉਂਕਿ ਆਪਾਂ ਅਸੀਂ ਜਿਹੜਾ ਨਾ ਬੈਂਗਲੁਰੂ ਵੀ ਆ ਇਹ ਵੀ ਕਰਨਾਟਕਾ ਚ ਪੈ ਰਿਹਾ ਅਸੀਂ ਕਰਨਾਟਕਾ ਚੋਂ ਨਿਕਲੇ ਸੀ ਦੋ ਵਾਰੀ ਅਸੀਂ ਕਰਨਾਟਕਾ ਵਿਜ਼ਿਟ ਕਰ ਚੁੱਕੇ ਹਾਂ ਹੁਣ ਤੀਜੀ ਵਾਰੀ ਫੇਰ ਕਰਨਾ ਆ ਕਿਉਂਕਿ ਬੈਂਗਲੁਰ ਰਹਿ ਗਿਆ ਸੀਗਾ ਉਹ ਵੀ ਕਵਰ ਕਰਨਾ ਪੈਣਾ ਨਾ ਕਿਉਂਕਿ ਇਹਨੂੰ ਆਲ ਇੰਡੀਆ ਕਹਿੰਦੇ ਨੇ ਨਾ ਵੀ ਸਾਰਾ ਕਵਰ ਤਾਂ ਕਰਨਾ ਪੈਣਾ ਹੀ ਆ ਸੋ ਆਹ ਦਰਖਤ ਦਿਖਣ ਲੱਗ ਪਿਆ ਸਫੈਦੇ ਦੇ ਨਾਰੀਅਲ ਨੂਰੀਅਲ ਥੋੜਾ ਜਿਹਾ ਘੱਟਦਾ ਜਾਂਦਾ ਹੁਣ ਪਾਣੀ ਪੀਣ ਲਈ ਰੁਕੇ ਆ ਜੀ ਤੇ ਅੱਜ ਕੱਲ ਤਾਂ ਮਨ ਕਰ ਹੁਣ ਨਾ ਛਾਵੇ ਮੈਂ ਨੀ ਖੜਦੀ ਸਿੱਧੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੂਰ ਜੁੜਾ ਨਾ ਸਾਡੀਆਂ ਹੈ ਸਿੱਧੀ ਗੱਲਬਾਤ ਕਰਦੀ ਮੈਨੇ ਕਿਆ ਬਾਤ ਹੈ ਸੋ ਕਾਂਚੀਪੁਰਮ 35 ਕਿਲੋਮੀਟਰ ਤੇ ਜਿਹੜੀ ਆਪਣੀ ਡੈਸਟੀਨੇਸ਼ਨ ਆ ਟਾਰਗੇਟ ਹੈ ਉਹ ਹੈਗਾ ਬੈਂਗਲੁਰੂ 313 ਕਿਲੋਮੀਟਰ ਹੈ ਮੰਨੇ ਉਹ ਨਿਕਲ ਜਾਣਾ ਝੱਟ ਅੱਜ ਦੀ ਵਾਰ ਤੋਂ ਬਾਅਦ ਜੇ ਆਪਾਂ 100-100 ਕੱਢਿਆ ਤਾਂ 3 ਦਿਨਾਂ 'ਚ ਨਿਕਲ ਜਾਣਾ ਪਰ 4 ਦਿਨਾਂ 'ਚ ਕੱਢਾਂਗੇ 100-100 ਕੱਢਣ ਤੋਂ ਬਾਅਦ ਆਦਮੀ ਨਾ ਥੱਕ ਬਹੁਤ ਜਾਂਦਾ ਵੀ ਯਾਰ ਥਕਾਵਟ ਹੋ ਕੇ ਸਰੀਰ ਟੁੱਟਦਾ ਵੀ ਦੂਏ ਦਿਨ ਕਈ ਵੇਲੇ ਬੰਦੇ ਨੂੰ ਇੱਦਾਂ ਹੋ ਜਾਂਦੀ ਵੀ ਰੈਸਟ ਹੀ ਕਰਨੀ ਪੈਂਦੀ ਪੂਰਾ ਦਿਨ ਆਪਾਂ ਸਮਝਦਾਰੀ ਨਾਲੇ ਚੱਲਾਂਗੇ ਬਹੁਤ ਲੰਬਾ ਜਾਮ ਲੱਗਾ ਹੈ ਜੀ ਲੱਗਾ ਤਾਂ ਕਰਕੇ ਆ ਕਿਉਂਕਿ ਰੋਡ ਇੱਕ ਤਾਂ ਪਿੱਛੇ ਚੌੜੇ ਨਹੀਂ ਹੈਗੇ ਇੱਕ ਉੱਥੇ ਲਾਈਟਾਂ ਲੂਟਾਂ ਨਹੀਂ ਲੱਗੀਆਂ ਤਾਂ ਕਰਕੇ ਲੋਕੀ ਆਪਣੀ ਮਰਜ਼ੀ ਕਰਦੇ ਨੇ ਕਦੇ ਕੋਈ ਨਿਕਲਿਆ ਕਦੇ ਕੋਈ ਨਿਕਲਿਆ ਇਸ ਕਰਕੇ ਜਾਮ ਲੱਗਾ ਪਿਆ ਬਹੁਤ ਟਰੱਕ ਆ ਨਾ ਮਰਜ਼ੀਆਂ ਕਰਦੇ ਮੈਂ ਕਿਹਾ ਲੋਕੀ ਉੱਥੇ ਲਾਈਟਾਂ ਹੈ ਨਹੀਂ ਵਿਚਾਰਾ ਪੁਲਿਸ ਵਾਲਾ ਲੱਗਾ ਹੋਇਆ ਇੱਕ ਉਹ ਕਹੀ ਜਾਂਦਾ ਦੌੜਦੇ ਦੌੜਦੇ ਦਬ ਦਬ ਟ੍ਰੈਫਿਕ ਚੋਂ ਬਾਹਰ ਨਿਕਲ ਹੀ ਆਏ ਨਾ ਤਾਂ ਕਰਕੇ ਪਰ ਜ਼ੋਰ ਬਹੁਤ ਲੱਗ ਗਿਆ ਸਾਡਾ ਲੱਤਾਂ ਕਦੇ ਲਾ ਲਓ ਕਦੇ ਚੱਕ ਲਓ ਲਾ ਲਓ ਚੱਕ ਲਓ ਆਪਾਂ ਨਾ ਮੰਨੇ ਲੱਸੀ ਪੀਏ ਫਾਈਨਲੀ ਆਪਾਂ ਨੂੰ ਸ਼ੌਪ ਮਿਲੇ ਗਈ ਇੱਥੇ ਦਹੀਂ ਲਈ ਪਾਣੀ ਵੀ ਠੰਡਾ ਮਿਲ ਜਾਣਾ ਤੇ ਦਹੀਂ ਵੀ ਮਿਲ ਜਾਣਾ ਬਣੀ ਗੱਲ ਲੱਸੀ ਪੀ ਕੇ ਬਈ ਨਜ਼ਾਰਾ ਆ ਗਿਆ ਸੋ ਆਪਣੀ ਹੈ ਨਾ ਇੱਥੋਂ ਰਾਈਡ ਰਹਿ ਗਈ ਹੈ ਸਾਰੀ 7-8 ਕਿਲੋਮੀਟਰ ਦੀ ਰਾਈਡ ਹੈ ਧੁੱਪ ਬਹੁਤ ਹੋ ਗਈ ਵੈਸੇ ਹੁਣ ਰੋਡ ਵੀ ਬਹੁਤ ਚੱਲਦਾ ਅੱਖਾਂ ਨੂੰ ਤਾਂ ਨਹੀਂ ਲਾ ਰਹੀ ਧੁੱਪ ਪਰ ਸਰੀਰ ਨੂੰ ਲੱਗਣ ਲੱਗ ਪਈ ਆ ਸੋਨਾ ਇਹ ਏਰੀਆ ਜਿੰਨਾ ਵੀ ਹੈਗਾ ਜਿੱਦਾਂ ਬਾਈ ਨੇ ਵੀ ਤੁਹਾਨੂੰ ਦੱਸਿਆ ਜਿਹੜਾ ਪਹਿਲਾਂ ਆਪਾਂ ਨੂੰ ਬੰਦਾ ਟੱਕਰਿਆ ਸੀ ਹੈ ਨਾ
जिथे बनदा हुंदा बाकी छोटे मोटे डिस्ट्रीब्यूटर भी हुंदे आ जिथे बनदा हुंदा मैन्युफैक्चर हुंदी जिथे जिदा भारत फिल्म वालियां दी आ ये पता नहीं की टेक्नोलॉजी ग्रुप ऑफ कंपनी जिदा गड्डियां गुड्डियां दियां ऐदा इधर बावा फैक्ट्रियां ने पूरा इंडस्ट्रियल एरिया ही है तो इत्थे दा हल्ले होटल होटल है ने होटल गाहां जाके थोड़ा जिहा मिलना आपां 2-3 किलोमीटर आए हैं हल्ले हल्ला 3-4 किलोमीटर होर पिया होना ना धुप बहुत है मन्ने लू सटिया सानू होटल लभदे नू ना घट्टो घट 15 मिंट हो गया 2 थां ते खज्जल हो भी चुके हैं 2200 तो घटदे ही नहीं ਚੁੱਪੇ ਹੀ ਨਹੀਂ ਕੀਤੇ ਲੈਣ ਲਾਤੀ ਉਹਨਾਂ ਨੂੰ ਵੀ ਕਾਦੇ ਤੁਰੇ ਹੋ ਆ ਕੀ ਗੱਲ ਬਾਤ ਹੈ ਪੂਰੀ ਕਹਾਣੀ ਸੁਣਾਤੀ 1800 ਰੁਪਏ ਤੋਂ ਕਹਿੰਦੇ ਨਹੀਂ ਅਸੀਂ ਨਹੀਂ ਕਹਿੰਦੇ 1800 ਦਾ ਸਾਡਾ ਕਹਿੰਦਾ ਸਟਾਰਾਂ ਵਾਲਾ ਹੋਟਲ ਹੈ ਸਟਾਰ ਆ ਸਾਡੇ ਹੋਟਲਾਂ ਦੇ ਮੈਂ ਕਿਹਾ ਭਰਾਵਾ ਤੂੰ ਤੁਹਾਡੇ ਦਾ ਸਟਾਰ ਲੱਗੇ ਹੋ ਆ ਸਾਨੂੰ ਫਿਰ ਤਾਰੇ ਦਿਖਾਉਣੇ ਆ ਇਹ ਜੀ ਖਿੱਚ ਖੁੱਚ ਕੇ ਨਾ 1000 ਤੱਕ ਲੈ ਕੇ ਆਂਦੇ ਆ ਬੰਦੇ ਸੋ ਮੰਨ ਗਿਆ ਹੁਣ ਮੇਨ ਤਾਂ ਸੀਗਾ ਕਿਉਂਕਿ ਇਹ ਹੋਟਲ ਹੈ ਇਸੇ ਹੋਟਲ ਦੇ ਸਾਹਮਣੇ ਹੈ ਨਾ ਢਾਬੇ ਨੇ ਖਾਣ ਨੂੰ ਹੋਰ ਇੱਥੇ ਕਿਤੇ ਵੀ ਖਾਣ ਨੂੰ ਹੈ ਨਹੀਂ ਫਾਈਨਲੀ ਆਪਾਂ ਰੂਮ ਚ ਆ ਗਏ ਆ ਰੂਮ ਵੈਸੇ ਤਾਂ ਹੀ ਨਹੀਂ ਸੀ ਪੈਸੇ ਘਟਾ ਰਿਹਾ ਕਿਉਂਕਿ ਰੂਮ ਵਾਕਈ ਰੂਮ ਬਹੁਤ ਸੋਹਣਾ ਹੈ ਸੋਹਣਾ ਬੈੱਡ ਹੈ ਰੂਮ ਖੁੱਲਾ ਵੀ ਬਹੁਤ ਹੈ ਤੇ ਇਧਰਲੀ ਸਾਈਡ ਟੇਬਲ ਲੱਗੇ ਹੋਣੇ ਕਿੰਨਾ ਸੋਹਣਾ ਹੈ ਮੰਨੇ ਹੈ ਨਾ ਵਾਓ ਗ੍ਰੀਨਰੀ ਸਹੀ ਹੈ ਜੀ ਠੀਕ ਹੈ ਤਾਂ ਹੀ ਪੈਸੇ ਇੰਨੇ ਜ਼ਿਆਦਾ ਚਾਰਜ ਕਰਦੇ ਆ ਮਹਾਰਾਜ ਉਹ ਹਾਂਜੀ ਹੈ ਨਾ ਸਹੀ ਗੱਲ ਹੈ ਸੋ ਰੂਮ ਬਹੁਤ ਜ਼ਿਆਦਾ ਵਧੀਆ ਹੈ ਕੈਂਸਲ ਕਰ ਦੇਗਾ ਜੇ ਆਪਾਂ ਨੂੰ ਭੁੱਖ ਲੱਗੀ ਆਪਾਂ ਨੂੰ ਕੈਂਸਲ ਕਰਤਾ ਤੇ ਰੋਟੀ ਦਾ ਪ੍ਰੋਗਰਾਮ ਬਣਾ ਲਿਆ ਇਹ ਕਾ ਪਹਿਲਾਂ ਰੋਟੀ ਖਾ ਲਈਏ ਰੋਟੀ ਖਾ ਕੇ ਫੇਰ ਆਪਾਂ ਅੰਦਰ ਚਲ ਜਾਣਾ ਰੂਮ ਜਿਵੇਂ ਆਪਾਂ ਜਿੰਦਾ ਅੰਦਰੋਂ ਲੈਣਾ ਲਾ ਸਾਨੂੰ ਕੋਈ ਪਰਵਾਹ ਨਹੀਂ ਬਾਹਰ ਕੀ ਹੁੰਦਾ ਕੀ ਨਹੀਂ ਹੁੰਦਾ ਅਸੀਂ ਆਪਣੇ ਕੰਮਾਂ ਕਾਰਾਂ ਚ ਵਿਅਸਤ ਹੋ ਜਾਣਾ ਵੀਡੀਓ ਐਡਿਟ ਕਰ ਲੈਣੀ ਸਾਰ ਜਾਣਾ ਵਾਹਿਗੁਰੂ ਜੀ ਮੈਂ ਤਾਂ ਨੀਂਦ ਹੋਣੇ ਆਉਣ ਲੱਗ ਪਏ ਬੰਨੇ ਅੱਜ ਪਤਾ ਨੀ ਕਹਿ ਸਕਦਾ ਇਹਨਾਂ ਨਿਸ਼ਤੀ ਜਿਹਾ ਵਾਲਾ ਦਿਨ ਆ ਨਾ ਧੁੱਪੇ ਬਹੁਤ ਆ ਧੁੱਪੇ ਦੇਖੋ ਕਿੰਨੀ ਤਿੱਖੀ ਧੁੱਪ ਆ ਉਹਦੇ ਚਮਕਦੀ ਫਿਰਦੀ ਆ ਮੇਰੇ ਵੀ ਹੱਥਾਂ ਦਾ ਦੇਖਾ ਉਹਦੇ ਉਂਗਲਾਂ ਮੋਰੀਆਂ ਕਾਰੀਆਂ ਬਾਕੀ ਜਿੱਥੇ ਜਿੱਥੇ ਦਸਤਾਨੇ ਪਾਈ ਦੇ ਉਹ ਗੋਰੇ ਠੀਕ ਹੈ ਜੀ ਪ੍ਰਸ਼ਾਦਾ ਆਪਾਂ ਮੰਗਾ ਲਿਆ ਪ੍ਰਸ਼ਾਦਾ ਛਕ ਲੈਣਾ ਉਹ ਕਿਸੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ ਮਿਲਦੇ ਆ ਜੀ ਕੱਲ ਨੂੰ ਫੇਰ ਨਵੇਂ ਸ਼ਹਿਰ ਦੇ ਵਿਚ ਨਵੇਂ ਬੰਦਿਆਂ ਦੇ ਨਾਲ ਨਵੇਂ ਰੋਡ ਦੇ ਉੱਤੇ ਸਾਨੂੰ ਤੇ ਇਜਾਜ਼ਤ ਮਿਲਦੇ ਆ ਜੀ ਕੱਲ ਨੂੰ ਜਦ ਤੱਕ ਲਈ ਰੱਬ ਰਾਖਾ ਗੁੱਡ ਨਾਈਟ ਬਾਏ ਬਾਏ ਮਾਰਨਿੰਗ ਮਿਲਦੇ ਆ